ਨਾ ਵੇ ਅੱਤ ਕਰ ਫੈਨ ਰੋਣਗੇ ਟਾਈਮ ਜਦੋਂ ਆਇਆ ਲਵੇਦਾ ਕਹਿਣ ਨੂੰ ਉਹ ਗਾਣੇ ਹੱਟ ਤੇਰੇ ਕੋਈ ਵੱਡੀ ਗੱਲ ਨਹੀਂ ਦਿਲਾਂ ਵਿੱਚ ਤੇਰੇ ਮੁੰਡਾ ਥਾਂ ਲੈਣ ਨੂੰ ਦਿਲਾਂ ਵਿੱਚ ਤੇਰੇ ਮੁੰਡਾ ਥਾਂ ਲੈਣ। ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆ ਚੁੱਕੇ ਹਾਂ, ਜੋ ਕਿ ਇਸ ਦੀ ਵੀਡੀਓ ਹੈ ਆਪਾਂ ਪਹਿਲਾਂ ਵੀ ਇੱਕ ਅਪਲੋਡ ਕਰ ਚੁੱਕੇ ਹਾਂ। ਤੇ ਉਹ ਵੀਡੀਓ ਦਾ ਅਪਲੋਡ ਕੀਤਾ ਸੀ ਆਪਾਂ ਕਾਫੀ ਵੀਰਾਂ ਦੇ ਮੈਸੇਜ ਜਾਂ ਕਮੈਂਟ WhatsApp ਤੇ ਮਿਲਣ ਨੂੰ ਆਪਾਂ ਦੇਖਣ ਨੂੰ ਮਿਲੇ ਸੀ। ਤੇ ਆਪਾਂ ਨੂੰ ਕਾਫੀ ਸਾਰੇ ਵੀਰਾਂ ਨੇ ਕਿਹਾ ਵੀ ਇਹ ਕਿੱਦਾਂ ਤਿਆਰ ਕੀਤਾ ਸੀ ਤੇ ਇਹਦੀ ਮੇਕਿੰਗ ਵੀਡੀਓ ਲੈ ਕੇ ਆਓ ਘਰ ਦੀ। ਤੇ ਆਪਾਂ ਵੀਰੇ ਮੇਕਿੰਗ ਵੀਡੀਓ ਆਪਣੇ ਕੋਲ ਤਿਆਰ, ਆਪਾਂ ਵਲੋਗ ਇਸ ਘਰ ਦੇ ਸਾਰੇ ਤਿਆਰ ਕਰਕੇ ਰੱਖੇ ਹੋਏ ਆ ਵੀ ਜਿੱਦਾਂ ਆਪਾਂ ਸਮਾਨ ਲੈ ਕੇ ਵੀ ਆਏ, ਜੋ ਵੀ ਆਪਾਂ ਕੀਤਾ ਆਪਾਂ ਸਾਰਾ ਕੁਝ ਇਸ ਵੀਡੀਓ ਦਾ ਤਿਆਰ ਕਰਕੇ ਰੱਖਿਆ ਹੋਇਆ। ਤੇ ਤੁਸੀਂ ਤਾਂ ਉਸ ਨੂੰ ਵੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰਾਂ ਨੇ ਆਪਣਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਜਲਦੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੋ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਕੱਲੀ ਚੀਜ਼ ਦੇਖ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੱਲੀ ਚੀਜ਼ ਦਾ ਵਲੋਗ ਮਿਲੂਗਾ। ਤੇ ਵੀਡੀਓ ਆਪਣੀ ਕੰਟੀਨਿਊ ਰੱਖੋ। ਤੇ ਪਿਛਲੀ ਵੀਡੀਓ ਜੋ ਰਹਿ ਗਈ ਉਹ ਕਿ ਆੜੂ ਪਾਉਣ ਨਹੀਂ ਜੇ ਮਾੜਾ ਮੋਟਾ ਖੜਕਾ ਕਰਾਇਆ ਨਾ ਤੇਰਾ ਦੱਸ ਫੇਰ ਮਿੱਤਰਾਂ ਤੋਂ ਡਰੂ ਪਾਉਣ ਨਹੀਂ ਜੇ ਯਾਰਾ ਪਿੱਛੇ ਵੈਰੀ ਦੱਬ